ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੀ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫਰੀ ਨੇ, 41 ਟੈਸਟ ਫਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ 'ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ। ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਸੀਂ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ। ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ ਹੈ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ। ਜੀ ਬਿਲਕੁਲ। ਨਾ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋਏ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ। MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹੇ ਨਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ, ਐਡਵਰਟਾਈਜ਼ਮੈਂਟ ਤਾਂ ਹੋਈ ਹੈ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਮੀਡੀਆ ਕਰਮੀ ਹੋ ਤੁਸੀਂ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ 20 ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। 20 ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ 20 ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ? ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਉਹ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋਏ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਇਹ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੀ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਇਹ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਜੇ ਕਿਹੜੀ ਗੱਲ ਕਰੀਏ ਪੰਜਾਬ ਦੀ, ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਸੀਂ ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ। ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ, ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਸਤਿਕਾਰਯੋਗ ਮਾਵਾਂ ਨੂੰ ਭੈਣ ਕੇ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ, ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲਾਂ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ, ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ। ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ। MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ, ਵੀ ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਆ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLAs ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ, ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ? ਤੁਸੀਂ ਜੇਕਰ ਅਸੀਂ ਗੱਲ media ਕਰਦੇ ਹਾਂ ਕਰਮੀ ਪੰਜਾਬ ਹੋ, ਦੀ ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ। ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਕਿਹੜੇ ਮੁੱਦੇ? ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ। ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏਜ਼ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ। ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ। ਜੀ ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋ ਕੇ ਮੌਜੂਦ ਸਨ। ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ। ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ। ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ। ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ। ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ, ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ, ਵੀ ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ, ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ? ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ, ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਉਹ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਇਹ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੀ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਇਹ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ 2 ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ 2 ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਜੇ ਕਿਹੜੀ ਗੱਲ ਕਰੀਏ ਪੰਜਾਬ ਦੀ, ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਸੀਂ ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ। ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ 20 ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। 20 ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ 20 ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ, ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ। MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ ਆ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ, ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ 2 ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ 2 ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੀ, ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ ਉਹ ਜੀ। ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ, ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ, ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ, ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲਾਂ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੀ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ, ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ। ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ, ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ, ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ, ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ? ਉਸ ਦੇ ਉੱਪਰ ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੀ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ, ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਸੀਂ ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ। ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋ ਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ। MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ, ਵੀ ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਹੈ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਆ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ ਆ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲਾਂ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੀ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ। ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ, ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ, ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ, ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ, ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ, ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ, ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ, ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ, ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ, ਜਿੱਦਣ ਖੁੱਲ੍ਹਾ ਸਮਾਂ ਮਿਲਿਆ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ, ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ, ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ। ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ,
41 ਟੈਸਟ ਫ੍ਰੀ ਨੇ। MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ, ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ ਆ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋ ਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ 2 ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ 2 ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੀ, ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਚੀਜ਼ਾਂ ਤੇ ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ ਉਹ ਜੀ। ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ।
41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ, ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਉਹ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ, ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ 2 ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ 2 ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ?
ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੀ, ਕਿਹੜੀ ਗੱਲ ਤੁਸੀਂ ਕਰੀਏ? ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ ਉਹ ਜੀ। ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤੂਆ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ।
ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ, ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ, ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ।
ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ, ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ।
ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋ ਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ। ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ।
ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ, ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ, ਵੀ ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ।
ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ, ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ, ਵੀ ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ, ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਹੇ। ਪਹਿਲੀਆਂ ਸਰਕਾਰਾਂ ਨਹੀਂ ਕਰਿਆ ਕੰਮ, ਚੱਲ ਰਿਹਾ ਉਹਨਾਂ ਚੀਜ਼ਾਂ ਤੇ।
ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ। ਜੀ ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋ ਕੇ ਮੌਜੂਦ ਸਨ। ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ। ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ। ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ। ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ।
ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ, ਵੀ ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਆ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ ਆ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ, ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ, ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋ ਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋਏ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ।
ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੋ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ ਕੰਮ, ਚੱਲ ਰਿਹਾ ਉਹਨਾਂ ਚੀਜ਼ਾਂ ਤੇ।
ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ, ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏਜ਼ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਰਨਲ ਵੀ ਬਦਲ ਦਿੱਤਾ, ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ ਹੈ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ, ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲਾਂ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ, ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ, ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ, ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ। ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫਰੀ ਨੇ, 41 ਟੈਸਟ ਫਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ।
ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ, ਵੀ ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ, ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ, ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ, ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲੇ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ? ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ, ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ, ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ। ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ। ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ, ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋਏ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ।
ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀ ਆ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ।
ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਰਨਲ ਵੀ ਬਦਲ ਦਿੱਤਾ, ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਰਨਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ, ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋਏ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ, ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ। ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ।
ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ, ਵੀ ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ, ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ 20 ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। 20 ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ 20 ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਰਨਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ? ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ, ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ, ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋਏ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ।
ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ। ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ। ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ। ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ।
ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ, ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ, ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ, ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋਏ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ, ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰ ਰਹੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ।
ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ, ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ, ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ? ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ 20 ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। 20 ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ 20 ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ MLA ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ, ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ, ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠੇ ਆ ਉਹ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ।
ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ, ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ, ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ, ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ ਹਾਂ। ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ 2 ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ 2 ਆ ਗਏ ਨੇ। ਸੀਚੇਵਾਲ ਜੀ ਦਾ ਕੱਲ੍ਹ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ੍ਹ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਹੇ। ਪਹਿਲੀਆਂ ਸਰਕਾਰਾਂ ਨਹੀਂ ਕਰਿਆ ਕੰਮ, ਚੱਲ ਰਿਹਾ ਉਹਨਾਂ ਚੀਜ਼ਾਂ ਤੇ।
ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ ਤਾਂ ਉੱਥੋਂ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋ ਆ ਕੇ। ਨਹੀਂ, ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ। ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ। ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ, ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ। ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ, ਜਿੱਦਣ ਖੁੱਲ੍ਹਾ ਸਮਾਂ ਮਿਲਿਆ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ। ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ, ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉਗੋਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ। ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ, ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ।
ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ, ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਨਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ, ਉਹ ਪ੍ਰਮੋਟ ਕਰ ਰਹੇ ਆ। ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ, ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ, ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ ਕਿ ਰਾਜ ਸਭਾ ਦੇ ਮੈਂਬਰਾਂ ਦੇ ਉੱਪਰ ਉੱਠਦਾ ਗਾ। ਲਗਾਤਾਰ ਜਿਹੜੇ ਕਿ ਸਰਕਾਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਨੇ ਨਜਾਇਜ਼ ਜ਼ਮੀਨਾਂ ਦੇ ਉੱਪਰ ਕਬਜ਼ੇ, ਪਰ ਉਹਦੇ ਵਿੱਚ ਦੋ ਤੁਹਾਡੇ ਆਪਣੇ ਰਾਜ ਸਭਾ ਦੇ ਮੈਂਬਰ ਵੀ ਆ ਗਏ ਨੇ, ਲਵਲੀ ਯੂਨੀਵਰਸਿਟੀ ਦੇ ਮਾਲਕ ਤੇ ਸੀਚੇਵਾਲ ਜੀ, ਇਹ ਦੋ ਆ ਗਏ ਨੇ। ਸੀਚੇਵਾਲ ਜੀ ਦਾ ਕੱਲ ਮਾਫੀ ਮੰਗੀ ਜਾਂਦੇ ਸੀ, ਕੋਈ ਕੁਛ ਨਹੀਂ ਆਇਆ ਉਹਨਾਂ ਦਾ। ਪੰਜਾਬ ਦੀ ਆਵਾਜ਼ ਉਠਾਉਣ ਦੇ ਲਈ ਤੁਸੀਂ ਮੀਡੀਆ ਕਰਮੀ ਹੋ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਜਿਹੜੇ ਨੁਮਾਇੰਦੇ ਭੇਜੇ ਆ ਉਹਨਾਂ ਨੇ ਪੰਜਾਬ ਦੀ ਆਵਾਜ਼ ਉਠਾਈ ਆ ਜਾਂ ਨਹੀਂ ਉਠਾਈ। ਵੈਂਕਈਆ ਨਾਇਡੂ ਕੱਲ ਜਿਹੜੇ ਆਪਣੇ ਸਪੀਕਰ ਸਾਹਿਬ ਨੇ, ਉਹਨਾਂ ਨੇ ਸੀਚੇਵਾਲ ਜੀ ਦਾ ਪੰਜਾਬੀ ਤੇ ਜਿਹੜੀ ਗੱਲ ਉਹਨਾਂ ਨੇ ਕਹੀ ਉਹਦਾ ਜਵਾਬ ਵੀ ਦਿੱਤਾ। ਅੱਜ ਤਾਈਂ ਕਿਸੇ ਨੇ ਪੰਜਾਬ ਦੇ ਲੋਕਾਂ ਦੀ ਪੰਜਾਬੀਅਤ ਦੀ ਗੱਲ ਕਰੀ ਆ ਕਿ ਇਹ ਪਹਿਲੀ ਵਾਰੀ ਹੋਇਆ? ਉਹ ਵੀ ਤਾਂ ਨੁਮਾਇੰਦੇ ਆਪਣੇ ਚੁਣ ਕੇ ਭੇਜਦੇ ਹੀ ਰਹੇ ਆ। ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੱਸੋ ਕਿ ਗੱਲ ਕਰੀ ਆ ਕਿ ਨਹੀਂ ਉਹਨਾਂ ਸਾਡੇ ਰਾਜ ਸਭਾ ਮੈਂਬਰਾਂ ਨੇ ਪੰਜਾਬ ਦੇ ਲੋਕਾਂ ਦੀ, ਹਾਂ ਜਾਂ ਨਾ? ਕਿਹੜੀ ਗੱਲ ਕਰੀਏ ਪੰਜਾਬ ਦੀ? ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੀ, ਕਿਹੜੀ ਗੱਲ ਕਰੀਏ? ਤੁਸੀਂ ਮੀਡੀਆ ਕਰਮੀ ਹੋ, ਤੁਹਾਨੂੰ ਪਤਾ ਕਿਹੜੀ ਗੱਲ ਕਰੀ ਆ? ਕਿਉਂਕਿ ਪੰਜਾਬ ਦੇ ਮੁੱਦੇ ਬੜੇ ਵੱਡੇ ਨੇ। ਪੰਜਾਬ ਦੇ ਉੱਪਰ ਬਹਿਮਲ ਕਲਾਂ ਗੋਲੀ ਕਾਂਡ 24 ਘੰਟਿਆਂ ਦੇ ਵਿੱਚ ਹੱਲ ਕਰਨ ਵਾਲੀ ਆਮ ਆਦਮੀ ਪਾਰਟੀ ਅੱਜ 5.5 ਮਹੀਨੇ ਬੀਤ ਗਏ ਨੇ, ਉਹ ਹਲੇ ਵੀ ਉੱਥੇ ਧਰਨੇ ਚੱਲ ਰਿਹਾ। ਪਹਿਲੀਆਂ ਸਰਕਾਰਾਂ ਨਹੀਂ ਕਰਿਆ, ਕੰਮ ਚੱਲ ਰਿਹਾ ਉਹਨਾਂ ਚੀਜ਼ਾਂ ਤੇ। ਕੁਮਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁਮਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ, ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁਮਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ ਨੇ। ਉਹ ਜੀ ਹਰ ਰੋਜ਼ ਤਕਰੀਬਨ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ। ਵੀਕਲੀ ਮੀਟਿੰਗ ਮੈਨੂੰ ਨਹੀਂ ਪਤਾ, ਤਾਂ ਉੱਥੋਂ ਕੁਮਰ ਵਿਜੇ ਪ੍ਰਤਾਪ ਨੇ ਤੁਹਾਨੂੰ ਕਿਹਾ ਹੋਣਾ ਵੀ ਮੈਨੂੰ ਸਮਾਂ ਨਹੀਂ ਦਿੱਤਾ, ਦੁਬਾਰੇ ਪੁੱਛ ਲਾਂਗੇ ਉਹਨਾਂ ਨੂੰ। ਪਰ ਵੀਕਲੀ ਮੀਟਿੰਗਸ ਹੁੰਦੀਆਂ ਮਾਨ ਸਾਹਿਬ ਦੇ ਨਾਲ ਹਰ ਇੱਕ ਐਮਐਲਏ ਦੀਆਂ, ਤੇ ਉੱਥੇ ਸਮਾਂ ਮਿਲਦਾ ਹੀ ਆ। ਐਡਵੋਕੇਟ ਜਨਰਲ ਵੀ ਬਦਲ ਦਿੱਤਾ। ਐਡਵੋਕੇਟ ਜਨਰਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਨਰਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ। ਦੇਖੋ ਜੀ, ਕੋਈ ਨਾ ਕੋਈ ਵਕੀਲ ਹੁੰਦਾ ਜਿਹੜਾ ਕਿਸੇ ਨਾ ਕਿਸੇ ਧਿਰ ਦੀ ਉਹ ਪੈਰਵਾਈ ਕਰਦਾ, ਪਰ ਜਦੋਂ ਐਡਵੋਕੇਟ ਜਨਰਲ ਬਣ ਜਾਂਦਾ ਤਾਂ ਜਿਹੜੇ ਸਟੇਟ ਦੇ ਵਿਰੁੱਧ ਜਿਹੜੇ ਕੇਸ ਹੁੰਦੇ ਆ ਉਹਨੂੰ ਛੱਡਣਾ ਪੈਂਦਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ ਇਹ, ਹੈ ਨਾ। ਸੋ ਛੱਡ ਦਿੱਤੇ ਹੋਣਗੇ, ਤੇ ਜੇ ਨਹੀਂ ਤਾਂ ਇਹ ਗੱਲਾਂ ਕਿਹੜੀਆਂ ਨੇ ਵੀ ਅੱਜ ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਕਲੀਨਿਕ ਦੀ, ਤਾਂ ਇਹ ਜਿਹੜਾ ਇੱਧਰ ਨੂੰ ਪਾਸੇ ਉੱਧਰ ਨੂੰ ਲਿਜਾ ਕੇ ਨਾ ਤੁਸੀਂ ਗੱਲਾਂ ਇੱਥੇ ਰੱਖੋ ਕਿ ਪੰਜਾਬ ਦੇ ਲੋਕਾਂ ਨਾਲ ਦੂਜਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਚੁੱਕੀ ਆ। ਪਹਿਲਾ ਮੁਫਤ ਬਿਜਲੀ ਦਾ ਤੇ ਦੂਜਾ ਮੁਹੱਲਾ ਕਲੀਨਿਕ ਦਾ। 75ਵੇਂ ਆਜ਼ਾਦੀ ਦਿਹਾੜੇ ਤੇ 75 ਖੋਲ੍ਹਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਲੋੜ ਹੈ ਸਿਹਤ ਵਿਭਾਗ ਉੱਥੇ ਖੋਲ੍ਹੂਗਾ, ਕਿਉਂਕਿ ਸਾਡਾ ਮੁੱਢਲਾ ਫਰਜ਼ ਹੈ ਪੰਜਾਬ ਦੇ ਲੋਕਾਂ ਨੂੰ ਆਪਣੀ ਸਰਕਾਰ ਦੇਣਾ, ਉਹਨਾਂ ਨੂੰ ਰੀਅਲਾਈਜ਼ ਕਰਾਉਣਾ ਕਿ ਇਹ ਸਰਕਾਰ ਤੁਹਾਡੀ ਆਪਣੀ ਆ, ਤੁਹਾਨੂੰ ਲੁੱਟਣ ਨਹੀਂ ਆਈ। ਜਿਹੜੇ ਵਾਅਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰਾ ਕਰਨ ਦੇ ਲਈ ਆਈ ਆ। ਪੰਜਾਬ ਦੀ ਜੇ ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ। ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਉਸ ਦੇ ਉੱਪਰ? ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਨਹੀਂ, ਮੇਰੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਮੇਰੇ ਨਾਲ ਬੈਠਿਆ ਹੋਆ ਕਿ ਨਹੀਂ। ਮੀਟਿੰਗਾਂ ਦੇ ਵਿੱਚ ਬਹਿੰਦੇ ਨਹੀਂ, ਕਲੀਨ ਚਿੱਟ ਦੇ ਬਾਰੇ ਕੋਈ ਪਤਾ ਲੱਗਿਆ ਵੀ ਉਹਨਾਂ ਨੂੰ ਕਲੀਨ ਚਿੱਟ ਮਿਲੀ? ਆਪਾਂ ਮਿਲ ਕੇ ਚੱਲਾਂਗੇ, ਪੁੱਛ ਲਾਂਗੇ ਦੋਨੇ ਜੀ। ਬਿਲਕੁਲ ਨਾ, ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਲਾਭ ਸਿੰਘ ਉਗੋਕੇ ਮੌਜੂਦ ਸਨ, ਤਾਂ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰੀ ਆ। ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰੀ ਆ, ਪਰ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਿਸੇ ਦਿਨ ਫੇਰ ਕਰਾਂਗੇ। ਜਿੱਦਣ ਖੁੱਲ੍ਹਾ ਸਮਾਂ ਮਿਲਿਆ ਤਾਂ ਉਸ ਦਿਨ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਜੁੜੇ ਰਹਿਣਾ ਇੰਡੋ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ।
ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ 30 ਮਿੰਟ ਮੰਗੇ ਤਾਂ 30 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ ਕੁੰਵਰ ਵਿਜੇ ਪ੍ਰਤਾਪ ਜੀ ਨੂੰ। ਤਾਂ ਉਹਨਾਂ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਸੈਸ਼ਨ ਚੱਲਿਆ ਸੀ ਉਸ ਦਾ 30 ਮਿੰਟ ਦਾ ਸਮਾਂ ਮੰਗਦੇ ਰਹੇ ਕੁੰਵਰ ਵਿਜੇ ਪ੍ਰਤਾਪ। ਬਕਾਇਦਾ ਵੀਡੀਓ ਪਈਆਂ। ਐਡਵੋਕੇਟ ਜਰਨਲ ਵੀ ਬਦਲ ਦਿੱਤਾ। ਐਡਵੋਕੇਟ ਜਰਨਲ ਉਹ ਲਾ ਦਿੱਤਾ ਗਿਆ ਜਿਹੜਾ ਸਰਸੇਵਾਲ ਦੀ ਪੈਰਵਾਈ ਕਰਦਾ ਰਿਹਾ, ਸਰਸਾ ਸਾਹਿਬ ਦੀ ਪੈਰਵਾਈ ਕਰਦਾ ਰਿਹਾ, ਉਹ ਜਰਨਲ ਲਾ ਦਿੱਤਾ ਗਿਆ। ਅਸੀਂ ਬਕਾਇਦਾ ਬਹਿਮਲ ਕਲਾਂ ਜਾ ਕੇ ਆਏ ਹਾਂ, ਉਹ ਲੋਕਾਂ ਨੂੰ ਮਿਲ ਕੇ ਆਏ ਹਾਂ। ਅਸੀਂ ਗੱਲ ਕਰਦੇ ਹਾਂ, ਤੁਹਾਡੇ ਸਾਥੀ ਰਹੇ ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀ, ਸਾਬਕਾ ਸਿਹਤ ਮੰਤਰੀ, ਉਹਨਾਂ ਦੇ ਉੱਪਰ ਜਿਹੜਾ ਕਿ ਇੱਕ ਪਰਚਾ ਕੱਟ ਦਿੱਤਾ ਗਿਆ ਸੀ, ਜੇਲ੍ਹ ਯਾਤਰਾ ਵੀ ਕਰਨੀ ਪਈ, ਉਹ ਫਿਰ ਤੁਹਾਡੇ ਵਿੱਚ ਆ ਕੇ ਬੈਠ ਜਾਂਦੇ ਨੇ। ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ, ਉਸ ਦੇ ਉੱਪਰ ਕੋਈ ਕਲੀਨ ਚਿੱਟ ਮਿਲ ਗਈ ਉਹਨਾਂ ਨੂੰ? ਇੰਡੋਏ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਅੱਜ ਲਾਭ ਸਿੰਘ ਉੱਗੂ ਕੇ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜਗ੍ਹਾ ਜਗ੍ਹਾ ਤੇ ਜਿਹੜੇ ਕਲੀਨਿਕ ਖੋਲ੍ਹੇ ਜਾ ਰਹੇ ਨੇ ਉਸ ਨੂੰ ਲੈ ਕੇ ਗੱਲਬਾਤ ਆ ਜਿਹੜੀ ਉਹ ਹੋਵੇਗੀ। ਬਈ ਪਹਿਲਾਂ ਬਹੁਤ ਬਹੁਤ ਸਵਾਗਤ। ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਬਈ ਜੇ ਅਸੀਂ ਗੱਲ ਕਰਦੇ ਹਾਂ, ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਹਰ ਇੱਕ ਜਗ੍ਹਾ ਤੇ ਖੋਲ੍ਹੇ ਜਾ ਰਹੇ ਨੇ, ਪਰ ਜਿਹੜੀਆਂ ਬਿਲਡਿੰਗਾਂ ਨੇ ਉਹ ਪੁਰਾਣੀਆਂ ਨੇ। ਵਿਰੋਧੀ ਧਿਰਾਂ ਸਵਾਲ ਵੀ ਖੜੇ ਕਰਦੀਆਂ ਨੇ ਕਿ ਸਾਡੇ ਸਮੇਂ ਦੀਆਂ ਬਣੀਆਂ ਹੋਈਆਂ ਨੇ। ਹੈ ਤਾਂ ਲੋਕਾਂ ਦੀਆਂ, ਵਿਰੋਧੀ ਧਿਰਾਂ ਨੇ ਆਪਦੀ ਗੀਜੇ 'ਚੋਂ ਤਾਂ ਕੱਢੀਆਂ ਨਹੀਂ। ਲੋਕਾਂ ਦੀਆਂ ਬਿਲਡਿੰਗਾਂ ਨੇ, ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ। ਜਦੋਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਹੀ ਦਿੱਤਾ ਤਾਂ ਉਹਨਾਂ ਨੂੰ ਸਵਾਲ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ। ਇਹ ਪੈਸਾ ਲੋਕਾਂ ਦਾ, ਕਿਸੇ ਅਕਾਲੀ ਦਲ ਨੇ ਜੇ ਕਿਸੇ ਕਾਂਗਰਸ ਨੇ ਆਪਦੇ ਘਰੋਂ ਕਮਾ ਕੇ ਨਹੀਂ ਲਾਇਆ। ਸੋ ਇਹ ਸਹੂਲਤ ਆ ਜਿਹੜੀ ਲੋਕਾਂ ਨੂੰ ਮਿਲ ਰਹੀ ਆ। 75 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਨੇ, 41 ਟੈਸਟ ਫ੍ਰੀ ਨੇ, MBBS ਡਾਕਟਰ ਬੈਠੂ, ਫਾਰਮਾਸਿਸਟ ਬੈਠੂ, ਤੇ ਜਿਹੜਾ ਲੈਬ ਟੈਕਨੀਸ਼ੀਅਨ ਬੈਠੂ, ਤੇ ਨੇੜੇ ਤੇੜੇ ਦੇ 15 ਪਿੰਡਾਂ ਨੂੰ ਇਸ ਚੀਜ਼ ਦੀ ਸਹੂਲਤ ਮਿਲਣੀ ਹੈ। ਨੇੜੇ ਤੇੜੇ ਦੇ 15 ਪਿੰਡਾਂ ਦੀ ਤੁਸੀਂ ਗੱਲ ਕਰੀ ਆ, ਪਰ ਭਗਵੰਤ ਮਾਨ ਜੀ ਆਪ ਖੁਦ ਕਹਿੰਦੇ ਰਹੇ ਨੇ ਕਿ ਪਤੀਲਿਆਂ ਦੇ ਉੱਪਰ ਫੋਟੋ ਲੱਗ ਗਈ ਆ, ਸਾਈਕਲਾਂ ਦੇ ਉੱਪਰ ਫੋਟੋ ਲੱਗ ਗਿਆ, ਤੇ ਅੱਜ ਭਗਵੰਤ ਮਾਨ ਜੀ ਦੀ ਵੀ ਫੋਟੋ ਲੱਗੀ ਹੋਈ ਆ ਮੁਹੱਲਾ ਕਲੀਨਿਕ ਦੇ ਉੱਪਰ, ਲਿਫਾਫਿਆਂ ਦੇ ਉੱਪਰ ਵੀ ਫੋਟੋਆਂ ਆ ਗਈਆਂ। ਇਹਦੇ ਉੱਪਰ ਵੀ ਸਵਾਲ ਖੜੇ ਹੁੰਦੇ ਨੇ। ਦੇਖੋ ਜੀ, ਸਵਾਲ ਖੜੇ ਕਰਨ ਵਾਲੇ ਨੇ ਕਰੀ ਜਾਣਾ। ਜਿਹੜੇ ਲਿਫਾਫੇ ਸੀ ਨਾ, ਉਹ ਪੰਜਾਬ ਸਰਕਾਰ ਨੇ ਨਹੀਂ ਬਣਾਏ, ਉਹ ਇੱਕ ਸੰਸਥਾਵਾਂ ਨੇ ਜਿਹੜੀਆਂ ਮਤਲਬ ਕਿ ਕੰਮ ਕਰਦੀਆਂ ਨੇ। ਉਹਨਾਂ ਨੇ ਮਾਣ ਦੇ ਤੌਰ ਤੇ ਮਾਨ ਸਾਹਿਬ ਦੀ ਤੇ ਮਾਣਯੋਗ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਮੀਤ ਜੀ, ਉਹਨਾਂ ਦੀ ਫੋਟੋ ਛਾਪੀ ਸੀ। ਉਹ ਪ੍ਰਮੋਟ ਕਰ ਰਹੇ ਆ, ਉਹ ਕਿਸੇ ਦੇ ਨਿੱਜੀ ਛਾਪੀ ਸੀ ਉਹਨਾਂ ਨੇ। ਹੁਣ ਮੰਨ ਲਓ ਤੁਸੀਂ ਕਿਸੇ ਦੀ ਫੋਟੋ ਛਾਪੋ ਆਪਣੇ ਪੈਸੇ ਲਾ ਕੇ, ਤਾਂ ਉਹਦੇ 'ਚ ਕੀ ਕਰ ਸਕਦੇ ਆ? ਉਹਦਾ ਉਹ ਸੀ। ਇਹਨਾਂ ਨੇ ਸਵਾਲ ਕਰਦੇ ਰਹਿਣਾ। ਉਹਨਾਂ ਕੋਲੇ ਕੋਈ ਗੱਲ ਹੀ ਨਹੀਂ ਰਹੀ ਕਰਨ ਨੂੰ ਵੀ। ਹੁਣ ਕਰੀਏ ਕੀ? ਗੱਲ ਤਾਂ ਇਹ ਆ। ਐਡਵਰਟਾਈਜ਼ਮੈਂਟ ਤਾਂ ਹੋਈ ਆ ਨਾ, ਹਰ ਇੱਕ ਜਗ੍ਹਾ ਤੇ ਵੱਡੇ ਵੱਡੇ ਬੈਨਰ ਲੱਗੇ ਨੇ, ਪੋਸਟਰ ਲੱਗੇ ਨੇ। ਜਾਂ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਇੱਥੇ ਬਕਾਇਦਾ ਫੋਟੋ ਲੱਗੀ ਹੋਈ ਆ ਭਗਵੰਤ ਮਾਨ ਜੀ ਦੀ, ਜਿਹੜੇ ਮਾਨ ਸਾਹਿਬ ਸਟੇਜਾਂ ਦੇ ਉੱਪਰ ਲਗਾਤਾਰ ਬੋਲਦੇ ਰਹੇ ਨੇ। ਤੁਸੀਂ ਚੈਨਲ ਨੂੰ ਪ੍ਰਮੋਟ ਕਰਦੇ ਹੋ ਤਾਂ ਤੁਹਾਡਾ ਚੈਨਲ ਤਾਂ ਲੋਕਾਂ ਦਾ ਐਡਵਰਟਾਈਜ਼ਮੈਂਟ ਕਰਾਂਗੇ, ਫੇਰ ਹੀ ਲੋਕ ਇੱਥੇ ਆਉਣਗੇ। ਇੱਥੇ ਮਾਊਥ ਹੈਡ ਕਰਨ ਲਈ ਮੇਰੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿਹਾ ਕਿ ਤੁਸੀਂ ਮਾਊਥ ਹੈਡ ਵੀ ਕਰੋ, ਮੂੰਹ ਰਾਹੀਂ ਵੀ ਦੱਸੋ ਲੋਕਾਂ ਨੂੰ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਲੈਕਸ ਵੀ ਲਾਵਾਂਗੇ ਨੇੜੇ ਤੇੜੇ ਪਿੰਡਾਂ 'ਚ ਵੀ ਭਾਈ 75 ਦਵਾਈਆਂ, 41 ਟੈਸਟ, ਆਹ ਡਾਕਟਰ ਬੈਠਣਗੇ ਤੇ ਆ ਕੇ ਇੱਥੇ ਫਾਇਦਾ ਲਓ। ਫੋਟੋਆਂ ਵੀ ਲੱਗਣੀਆਂ ਬਕਾਇਦਾ, ਜਿਹੜੀਆਂ ਸਰਕਾਰ ਜਿਵੇਂ ਹੁਣ ਮਾਨ ਸਾਹਿਬ ਕਹਿੰਦੇ ਰਹੇ ਨੇ। ਆਪਦੇ ਪੱਧਰ ਤੇ ਲਾ ਰਹੇ ਹਾਂ ਜੀ। ਇਹ ਫੋਟੋਆਂ ਵਾਲੇ ਚੱਕਰ 'ਚ ਨਹੀਂ ਪੈਣਾ। ਲੋਕਾਂ ਨੂੰ ਦੱਸੋ ਵੀ ਕੀ ਸਹੂਲਤਾਂ ਮਿਲ ਰਹੀਆਂ ਇੱਥੇ। ਜੇ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸਵਾਲ ਹੋਰ ਵੀ ਆ ਜਿਹੜਾ